जामन उठी आशाना वाले हूँ फजर करें ते बच के जामन मैं मर के भूख काले हूँ जन्नत वे संते हैंस करे सर कौन पाक मोदत वाले हूँ जन्नत दे माले खसर चाहे ना सोरे ते ना साले بسم اللہ الرحمن الرحیم اللہم کن لولی کل حجت ابن الحسن عسکری علیہ الصلوۃ والسلام صلوتک علیہ وعلی آبائہ فی ہذہ الساعۃ وفی کل ساعۃ ولیم و حافظم و قائدم و ناصر دلیلم و عینن حتی تسکنہ ارزقا طوعا وتمتعہ فیہا طویلا یا رب محمد و آل محمد وعجل فرجہم و ساحل مخرج. آل محمد دی ذات تے اچھی صلوات پڑھو. اعوذ باللہ من الشیطان الرجیم بسم اللہ الرحمن الرحیم اللهم لله رب العالمين الصلاة والسلام على من كان نبيا وآدم بين الماء والتين صلوا صاحب داؤں جے وال میرا سیدنا و شفیع ذنوبنا و بالقاسم محمد المصطفیٰ و اشرف الانبیاء و المرسلین اونچی صلوات. دعا کردہ مالک کونو مکان بھائیاں دی پر خلوص پھوڑی وچھائی خرچ اخراجات نظر نیاز اپنی خصوصی بارگاہ وچ قبول فرمائے. تو تمام عزت دار مومنین مومنات سادات غیر سادات دا دربار عالیہ چٹورا یا مالک قبول فرما دے. اور کوئی مومن اس وقت تک موت نہ ویکھے جب تک او چودہ دا زوار نہ بڑھ جائے. خزانہ غیب چو مالک ہر مومن دی مدد فرماوے. علی ولی اللہ پڑھن والیاں نو کسے دا محتاج نہ فرما. قصیدہ پڑھنا کیونکہ موسم ایویں ڈرائی کھڑا ہے تو جلدی جلدی اسا اپنی نوکری پوری کری مولا خیر کرسی اسا پڑھیے تو تھوڑے کول دعا لویے تو دعا تن دعا کریں دے تو اسا اہلی پنج پڑھیے قصیدہ. بابا ایتھے تے مو ڈھیر فرمیشن مو ساریاں پڑھنی ہے پس میں قصیدہ بالکل نواں قصیدہ یعنی زیرو میٹر قصیدہ بابا جی تے اے ہن میں ایتھے رستے ایک مجلس تے پڑھیا ہے اتھے شروع کیتا ہے تے دوسری دفعہ ہن پڑھتا اے تو کشادی سناواں حیدر دی تو کشادی سناواں حیدر
ਅਰਸ਼ਾ ਤੂੰ ਹੁਕਮ ਖੁਦਾ ਹੋਇਆ ਦੋ ਹਿਜਰੀ ਵਿੱਚ ਨਿਕਾਹ ਤੁਹਾਨੂੰ ਸ਼ਾਦੀ ਸੁਣਾਵਾ ਹੈਦਰ ਦੇ ਤੁਹਾਨੂੰ ਸ਼ਾਦ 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 ਸੁਣਾਵਾ ਹੈਦਰ ਦੀ ਇਹ ਸ਼ਾਦੀ ਹਾਈ ਮਖਦੂਮਾਂ ਦੀ ਚੌਡਾਂ ਵਿੱਚ ਦੋ ਮਾਸੂਮਾਂ ਦੀ ਤੁਹਾਨੂੰ ਸ਼ਾਦ ਸੁਣਾਵਾ ਹੈਦਰ ਦੇ ਤੁਹਾਨੂੰ ਸ਼ਾਦ ਸੁਣਾਵਾ ਮਿਹਰਬਾਨੀ ਮੌਲਾ ਜ਼ਿੰਦਗੀ ਦਾ ਨਾਦ ਬਿਸਮਿਲ੍ਲਾ ਬਿਸਮਿਲ੍ਲਾ ਬਹੁਤ ਵੱਡੀ ਮਿਹਰਬਾਨੀ ਤੁਹਾਨੂੰ ਸੁਣਾਈਂਦਾ ਹੀ ਖਲਾਂ ਪਕਾਈਂਦਾ ਹੀ ਖਲਾਂ ਸ਼ੇਰ ਪੜਦਾ ਸ਼ਾਦੀਆਂ ਤੇ ਸ਼ਾਦੀਆਂ ਆਉਂਦੀਆਂ ਸ਼ਾਦੀਆਂ ਦੇ ਵਿੱਚ ਬੜੀਆਂ ਬੜੀਆਂ ਗੱਲਾਂ ਵੇਖਣ ਨੂੰ ਆਉਂਦੀਆਂ ਸ਼ਾਦੀ ਛੋਟੀ ਹੋਵੇ ਤੇ ਭਾਵੇਂ ਵੱਡੀ ਹੋਵੇ ਜਿਹੜਾ ਬੰਦਾ ਸ਼ਾਦੀ 'ਚ ਆਵੇ ਤੇ ਮੁੜ ਪਿੱਛਾਂ ਘਰ ਜਾਵੇ ਤੇ ਮੁੜ ਜਿਹੜੇ ਨਹੀਂ ਹੁੰਦੇ ਮੁੜ ਉਹ ਪੁੱਛਦੇ ਨੇ ਸੁਣਾ ਮੁੜ ਸ਼ਾਦੀ ਤੇ ਜੋਗੀ ਹੋ ਮੁੜ ਸੁਣਾ ਕੈ ਆਖਿਆ ਰੋਟੀ ਮੁੱਕ ਗਈ ਕੈ ਆਖਿਆ ਉਹਦਾ ਫਿਰਾਰ ਰੁਸਿਆ ਬੈਠਾ ਈ ਕੈ ਆਖਿਆ ਅੱਜ ਤੂੰ ਪਿਤਰੇ ਰਹਿੰਦੇ ਆ ਉਹ ਨੈਣ ਪਿਆਂਦੇ ਉਹਨਾਂ ਦੀ ਵਜ੍ਹਾ ਤੂੰ ਚਾਰ ਵੱਜ ਗਏ ਅੱਜ ਤਾਂ ਤਬਾਹ ਕਰ ਦਿੱਤਾ ਇਹ ਤਾਂ ਸਾਡੀਆਂ ਸ਼ਾਦੀਆਂ ਤੇ ਸ਼ਾਦੀ ਹੈ ਕੁੱਲੇ ਇਮਾਨ ਦੀ ਮਿਹਰਬਾਨੀ ਮੌਲਾ ਜ਼ਿੰਦਗੀ ਦੇ ਨਾਲ ਖੁੱਲੇ ਇਮਾਨ ਦੀ ਸ਼ਾਦੀ ਹੈ ਭਾਈ ਖੁਦਾ ਜਾਣਦਾ ਹੀ ਬੰਦਾ ਜਿੱਥੋਂ ਦਾ ਵਾਸੀ ਹੋਵੇ ਉੱਥੋਂ ਦਾ ਵਸੇਬ ਹੁੰਦਾ ਮੈਂ ਰਾਂਦਾ ਮੁਲਤਾਨ ਹਾਂ ਮੇਰਾ ਵਸੇਬ ਹੈ ਬੰਗਲਾ ਹੀ ਆਸਨ ਦੁੱਖ ਸੁੱਖ ਹੋਵੇ ਤਾਂ ਵਸੇਬ ਪਹਿਲੂ ਆਉਂਦਾ ਆਉਂਦਾ ਐਂ ਕਰੋ ਐਂ ਇਹ ਮੇਰਾ ਦੂਆ ਵਸੇਬ ਹੈ ਮੁਲਤਾਨ ਵਾਲਾ ਪਹਿਲਾਂ ਉਹ ਹੈ ਜਿੱਥੋਂ ਦਾ ਬੰਦਾ ਵਸਣ ਵਾਲਾ ਹੋਵੇ ਉਹ ਵਸੇਬ ਹੁੰਦਾ ਹੈ ਜਿੱਥੋਂ ਦਾ ਵਾਸੀ ਉੱਥੋਂ ਦਾ ਵਸੇਬ ਜਿਹਦੀ ਮੈਂ ਸ਼ਾਦੀ ਖੜਾ ਪੜਦਾ ਇਹ ਵਾਸੀ ਹੈ ਅਰਸ਼ ਦੇ ਵਸੇਬ ਹੋਣਾ ਚਾਹੀਦਾ ਹੈ ਅਰਸ਼ ਦਾ ਬਈ ਸਾਰਿਆਂ ਤੋਂ ਪਹਿਲੂ ਅਰਸ਼ੀ ਆ ਗਏ ਸ਼ਾਦੀ ਮੌਲਾ ਦੀ ਮੁੱਕ ਗਈ ਜੇਲੇ ਉਹ ਪਿੱਛਾਂ ਵਾਪਸ ਗਏ ਤੇ ਜਿਹੜੇ ਨਾਏ ਨਾਏ ਉਹ ਤਾਂ ਬੜੇ ਬੇਕਰਾਰ ਹਨ ਸਾਈਂ ਦੀ ਸ਼ਾਦੀ ਆਈ ਬਸ ਸਾਰੇ ਇਕੱਠੇ ਹੋ ਗਏ ਉਹਨਾਂ ਕਿਹਾ ਸੁਣਾਓ ਉੱਥੇ ਸ਼ਾਦੀ ਤੇ ਜੋ ਗਏ ਹੋ ਮੌਲਾ ਅਮੀਰ ਦੀ ਸ਼ਾਦੀ ਆਈ ਕਿਆ ਡਿੱਠਾ ਹੈ ਤਾਂ ਝੂਮ ਝੂਮ ਕੇ ਪਿਆ ਦਿਲ ਸ਼ਾਦੀ ਵਿੱਚ ਮੰਜ਼ਰ ਹਨ ਪਿਆਰੇ ਪਿਆਰੇ ਮੌਜੂਦਨ ਬੇਟੇ ਇਮਰਾਨ ਦੇ ਸਾਰੇ ਬਿਸਮਿਲ੍ਲਾ ਜ਼ਿੰਦਗੀ ਹੋਵੇ ਵੱਡੀ ਮਿਹਰਬਾਨੀ ਉਹ ਪਿਆ ਦਿਲ ਸ਼ਾਦੀ ਵਿੱਚ ਮੰਜ਼ਰੇ ਹਨ ਪਿਆਰੇ ਪਿਆਰੇ ਮੌਜੂਦਨ ਬੇਟੇ ਇਮਰਾਨ ਦੇ ਸਾਰੇ ਇੰਜ ਵੱਡੀਆਂ ਫਿਰਾਵਾਂ ਛੋਟੇ ਨੂੰ ਸਜਾਇਆ ਐਤਾਂ ਪੜ ਪੜ ਕੇ ਗਾਨਾ ਬਧਵਾਇਆ ਮਿਹਰਬਾਨੀ ਮਿਹਰਬਾਨੀ ਮੌਲਾ ਰੰਗ ਲਾਵੇ ਸ਼ੇਰ ਪੂਰਾ ਕਰਦਾ ਇੰਜ ਵੱਡਿਆਂ ਬਿਨਾ ਛੋਟਿਆਂ ਨੂੰ ਸਜਾਇਆ ਆਇਤਾਂ ਪੜ ਪੜ ਕੇ ਗਾਨਾ ਬਜਵਾਇਆ ਆਸਿਫ ਵੇਖਣ ਕੈਨਾਤ ਟੁਰੀ 19 ਜ਼ਿਲ ਹਜ 12 ਟੁਰੀ
ਤਨ ਸ਼ਾਦੀ ਸੁਣਾਵਾ ਹੈਦਰ ਦੇ ਤਨ। ਬੜੀ ਮਿਹਰਬਾਨੀ ਮੌਲਾ ਜ਼ਿੰਦਗੀ ਫਰਮਾਵੇ। ਬਾ ਇੱਕ ਸ਼ੇਰ ਇਹਦਾ ਹੋਰ ਪੜ੍ਹਦਾ, ਸ਼ੇਰ ਤਾਂ ਢੇਰ ਸਾਰੇ ਨੇ, ਬਾ ਹੁਣ ਪੜ੍ਹੀ ਗਿਆ ਦਮੀ ਅਸਾਂ ਵੀ ਹੋ ਕੇ ਪੜ੍ਹਨਾ। ਇਹ ਤਾਂ ਇੱਕ ਵਾਰੀ ਸਿੱਧਾ ਹੋ ਜਾਵੇ ਮਿੰਬਰ ਤੇ। ਮੌਲਾ ਅਮੀਰ ਦੀ ਸ਼ਾਦੀ ਆਈ, ਕਿੱਥੋਂ ਕਿੱਥੋਂ ਤੇ ਕੌਣ ਕੌਣ ਆਇਆ, ਛੋੜਾ ਦਾ ਬਣ ਕੇ ਕਿਵੇਂ। ਇੱਕ ਸ਼ੇਰ ਪੜ੍ਹਨਾ ਹੈ, ਦੂਹਿਆਂ ਦੂ ਨੂੰ ਰਾਣ ਦੇ, ਤੂੰ ਇਹ ਪੜ੍ਹ ਕੌਣ ਕੌਣ ਆਇਆ, ਛੋੜਾ ਏ ਅਰਸ਼ੀ ਅਰਸ਼ਾ ਦੀ ਬੁਲੰਦੀ, ਜਦ ਮੌਲਾ ਅਲੀ ਦੀ ਥਈ ਸਹਰਾ ਬੰਦੀ। ਸੁਭਾਨ ਅੱਲਾਹ। ਮਿਹਰਬਾਨੀ, ਵੱਡੀ ਮਿਹਰਬਾਨੀ। ਹਾਂ ਮਾਸ਼ਾ ਅੱਲਾ ਮਾਸ਼ਾ ਅੱਲਾ। ਜ਼ਿੰਦਗੀ ਦਾ ਨਾਲ ਹੋਵੇ ਛੋੜਾ ਅਰਸ਼ਾ ਦੀ ਬੁਲੰਦੀ, ਜਦ ਮੌਲਾ ਅਲੀ ਦੀ ਥਈ ਸਹਰਾ ਬੰਦੀ। ਖਾਲਕ ਦੀ ਤਰਫ ਆਈ ਪਹਿਲੀ ਸਲਾਮੀ, ਰੱਬ ਵਾਰ ਸਲਾਮ ਕਾਇਨਾਤ ਤਮਾਮੀ। ਗਿਆ ਵਦ ਹੈ ਦਰ ਅਜ ਲਾਲ ਦਰ, ਹੋਇਆ ਅਲੀ ਅਲੀ ਸੁਸਰਾਲ ਦਰ, ਤਨ ਸ਼ਾਦੀ ਸੁਣਾ ਦਰ ਦੇ ਤਨ ਸ਼ਾਦੀ ਸੁਣਾਵਾ। ਮਿਹਰਬਾਨੀ, ਵੱਡੀ ਮਿਹਰਬਾਨੀ। ਮੌਲਾ ਵਸਾ ਰੱਖੇ। ਬੁਖਾਰ ਆਈ ਮੈਨੂੰ ਬੜਾ ਬੁਖਾਰ, ਬਾਈ ਮਜ਼ਈਆਂ ਨੂੰ ਕੋਈ ਦਵਾਈ ਸ਼ਵਾਈ ਉਰਾਂ ਪਰ, ਹੁਣ ਪਸੀਨਾ ਲਾਉਂਦਾ ਪਈ ਹੈ। ਮੌਲਾ ਕੈਸੀ ਤਬੀਅਤ ਖੁੱਲ੍ਹਵੇ, ਜਦੋਂ ਮੇਰੀ ਤਬੀਅਤ ਖੁੱਲ੍ਹੀ ਖਲੀ ਹੋਵੇ ਉਸ ਵੇਲੇ ਤੋਂ ਮੁੜ ਸੁਭਾਨ ਅੱਲਾ ਹੁਣ ਖੁੱਲ੍ਹ ਗਈ ਹੈ, ਕੁਛ ਖੁੱਲ੍ਹਦੀ ਵਹਿੰਦੀ ਇਨਸ਼ਾ ਅੱਲਾ। ਬੋਲੋ ਮਵਾਲੀਓ, ਅਲੀ ਹੱਕ ਅਲੀ ਹੱਕ ਹੱਕ ਦੀ ਪੁਕਾਰ ਯਾ ਅਲੀ। ਬੋਲੋ ਮਵਾਲੀਓ, ਅਲੀ ਹੱਕ ਹੱਕ ਦੇ ਪੁਕਾਰ ਯਾ ਅਲੀ। ਨਬੀ ਦਾ ਵਸੀ ਏ ਵਸੀ ਵੀ ਸਖੀ ਤੇ ਸਖੀਆਂ ਦਾ ਹੈ ਸ਼ਹਿਨਸ਼ਾਹ। ਕਾਬੇ ਦਾ ਕਾਬਾ ਏ ਜੋੜੀ ਦਾ ਬਾਪ ਤੇ ਦੋ ਜਗ ਦਾ ਮੁਸ਼ਕਿਲ ਖੁਸ਼ਾ। ਮਦਦਗਾਰ ਸਭ ਦੇ ਵਲੀ ਸੋਹਣੇ ਰੱਬ ਦੇ, ਮਦਦਗਾਰ ਸਭ ਦੇ ਵਲੀ ਸੋਹਣੇ ਰੱਬ ਦੇ, ਕਿਤਾਬੇ ਖੁਦਾ ਹੈ ਗਵਾਹ। ਅਮੀਰਾਂ ਤੂੰ ਸੁਣਿਆ ਫਕੀਰਾਂ ਤੂੰ ਸੁਣਿਆ, ਇਹ ਸਭ ਦੀ ਕਲੰਦਰੀ ਸਦਾ। ਦਿਲਾਂ ਦੀ ਸਿੱਕ ਹੈ ਛੱਕੀ, ਇੱਕ ਹੈ ਸ਼ੀਆਂ ਦਾ ਸਰਦਾਰ ਯਾਰ। ਮਿਹਰਬਾਨੀ ਮਿਹਰਬਾਨੀ। ਪੀਰ ਐਸਾ ਹੋਵੇ ਅਕੀਲ, ਚਾਰ ਬੰਦਿਆਂ 'ਚ ਨਾਮ ਆਵੇ ਮੁਰੀਦ ਦਾ ਸਿਰ ਤਲੇ ਨੂੰ ਉੱਤਾ ਉੱਤਾ ਉੱਤਾ। ਭਾਵੇਂ ਹਜ਼ਾਰ ਕੂੜਾ ਖਲੋਵੇ ਤੇ ਉਹ ਕੂੜਿਆਂ ਨੂੰ ਚਾਈ ਵੈਂਦੇ ਹੋ। ਮੈਨੂੰ ਇੱਕੋ ਮਵਾਲੀ ਹੋਵੇ ਇੱਥੋਂ ਨੱਪ ਲਵੇ, ਰੁਕ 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 ਰੁਕ, ਤੂੰ ਇਹਨਾਂ ਕੂੜਿਆਂ ਨੂੰ ਚਾਈ ਵੈਣਾ। ਕੋਈ ਐਸਾ ਪੀਰ ਹੀ ਤਲਾਇਆ, ਜਦ ਮਿੰਬਰ ਤੇ ਬੋਲ ਲਬਿਆ ਕੂਤੀ ਖੋਲੇ ਬੰਦੇ ਆਖੇ ਨੇ ਲਿਸਾਨੁੱਲਾ ਹੈ। ਬਿਸਮਿਲ ਮੌਲਾ ਰੰਗ ਲਾਵੇ ਸੈਣ ਰਾਜ਼ੀ ਹੋਵੇ। ਪੀਰ ਸੋਵੇ ਜਦ ਮਿੰਬਰ ਤੇ ਬੋਲੇ ਲਬਿਆ ਕੂਤੀ ਖੋਲੇ ਬੰਦੇ ਆਖੇ ਨੇ ਲਿਸਾਨੁੱਲਾ ਹੈ। ਜਦਾ ਸਜਦੇ ਚ ਜਾਵੇ ਸਰ ਵਾਪਸ ਉਚਾਰੇ, ਦਿਸੇ ਚਿਹਰੇ ਤੂੰ ਵਜਹੁੱਲਾ ਹੈ।
جنگ کیتا ہے جے ٹورے پاسے دشمن دے مڑ اگو دشمن دا سا سکھ ونے نہ کئی انتر تو ڈرے وار مرحب تے ہکے وار چ ہی او مکھ ونے خدائی دے اندر مولا اے کمبر خدائی مشہور شیر خدا زمین تے کھڑ کے نظر اچ کر کے دسے آسمان دیرا ساڈے محباں دی ملنگاں دی گداگراں دی جگ تے بہار یا ماشاءاللہ مہربانی بابا ناصر شاہ جی ذاکر آدن باؤ ایڈا لمبا قصیدہ تو پکا کے وی لی قصیدے دیا قسم ہونیاں جی موڑی بڑے اوکھے یہ اللہ ہی شاڑی نہیں مان دی بابا جی خدا جاندا ہے شیر پڑھدا ایسا شیر پڑھیے تہاڈے اندروں جگر ٹھر جان ایتھوں لے کے ایتھو تک انڈیا ہے سارا ہی دو انڈیا ہے ایتھو تک سوارا بندہ ہے تے جڑا موزی ہے جڑا موزی ہے او مودی ہے جڑا مودی ہے او موزی او بڑا چبل ہے او دن رات خواب ویدا ہے او آدھا کیویں میں ادھی رات لے انہیں تھوڑا جی حرکت کران دل دیں چڑھے تفتان تو لائے کہ تے میرے پہ سارا ہی کو ہندوستان ہوئے اس جبل نو پتہ ہی نہیں او آدھے فوج تھوڑی ہے لڑانا لے کوئی نہیں اس جہل تائی کوئی بندہ میرا پیغام پہنچاوے میں پیادہ مودی سن لے جاوا آسی ہن انکل اسا چاہ کے علم لڑنا ہے بھارا کر ایک کو تھوڑی بڑی مہربانی متاں کہ بھول لے چوے ایڈا سارا کھلے جیڈا سارا ہے تے تماشا بنائی کھلے بندے دا بچہ بان کوئی عقل نو ہتھ مار تے سانو کیا سمجھے او سمجھے صرف عزاداری ہے چل اے صرف مجلسہ نہیں لگیوں تے میں ہی دو اپنا کم کر لے نا نا میں کیا ہے مودی سن لے جاوا آسی ہونے ان کے لابے اسا چاہ کے عالم لڑنا ہے تیرے بھیڑے نصیب تیری ہارے قریب تے ہن تے خود چڑھنا ہے کٹھا کر لے دارین سادہ زامن حسین اے بہتر دسانو دعا سادے فوجی حسین ہر جوانش شاہ وطن تو لٹا اگر کر سے حملہ تو سے کملہ اگر کر سے حملہ تو خود ہو سے کملہ امن کرنا جگدا تباہ چکر صافی اندر اے حق دا سمندر دفی تیر مندر گیرا ساڑے زمان دا چمن دا وطن دا کرے سی بیڑا پار یا علی اچھا چلو اے کربلا کربلا ہن باقی ناراض نہیں ہونا تواڈے حکم دی تعمیل اے میں دو شعر پڑھ دینا زمین کربلا نو خریدیا مولا نے 60,000 دینار آواز تھوڑا بھارا کر لالا بھارا کر کے نا چنگا آواز ہاں 60,000 دینار خود جڑے مالک ہیں بنی اسد دے لوگ بابا جی وہ پریشان ہو انہاں کہ مولا اے جڑا تجھے 60,000 دینار سن دیتا ہے
ਇਹ ਤਾਂ ਸਾਡੀ ਆਬਾਦ ਜ਼ਮੀਨ ਦਾ ਵੀ ਮੁੱਲ ਨਹੀਂ, ਉਹ ਤਾਂ ਜ਼ਿਆਦਾ ਮੁੱਲ ਹੈ ਉਸ ਤੋਂ ਵੀ, ਅਤੇ ਇਸ ਜੰਗਲ ਨੂੰ ਤੁਸਾਂ ਇਤਨੀ ਜ਼ਿਆਦਾ ਕੀਮਤ ਦੇ ਦਿੱਤੀ। ਫਰਮਾਇਆ ਮੈਂ ਚਾਹੁੰਦਾ ਇਸ 'ਤੇ ਇੱਕ ਸਜਦਾ ਕਰਾਂ, ਜਿਹੜੇ ਅਰਸ਼ੇ ਮੁਅੱਲਾ 'ਤੇ ਰਹਿ ਕੇ ਫਖਰ ਕਰਦੇ ਨਾ ਫਖਰ, ਜੋ ਫਰਸ਼ੀ ਅਰਸ਼ 'ਤੇ ਨਹੀਂ ਆ ਸਕਦੇ, ਐਸਾ ਸਜਦਾ ਕਰਾਂ ਉਹਨਾਂ ਨੂੰ ਅਰਸ਼ ਛੁੜਾ ਕੇ ਇਸੇ ਜ਼ਮੀਨ ਦੇ ਤਵਾਫ ਕਰਨ 'ਤੇ ਮਜਬੂਰ ਕਰ ਲੈ। ਲਾ ਲਓ 6 ਘੰਟੇ ਸਾਈਂ ਮਿਹਨਤ ਕੀਤੀ ਮੌਲਾ ਨੇ, 6 ਘੰਟੇ ਸਜਦਾ ਕੀਤਾ 10 ਮੁਹਰਮ ਸਜਦੇ ਦੇ ਬਾਅਦ ਜਿਹੜਾ ਰਿਜ਼ਲਟ ਜਾਂ ਨਤੀਜਾ ਸਾਹਮਣੇ ਆਇਆ ਉਸ ਦਾ ਨਾਂ ਕਸੀਦਾ। ਬਾਬਾ ਸਰ ਸ਼ਾਹ ਜੀ ਮੌਲਾ ਤੁਹਾਡੀ ਜ਼ਿੰਦਗੀ ਕਰੇ, ਮੌਲਾ ਤੁਹਾਨੂੰ ਹਮੇਸ਼ਾ ਆਬਾਦ ਅਤੇ ਸ਼ਾਦ ਫਰਮਾਵੇ, ਸਾਰੇ ਸਾਦਾਤ ਗੈਰ ਸਾਦਾਤ ਦੁਆ ਹੈ ਇਸ ਵੇਲੇ ਦਾ ਸਦਕਾ, ਮੌਲਾ ਤੁਹਾਨੂੰ ਕਿਸੇ ਦਾ ਮੁਹਤਾਜ ਨਹੀਂ। ਤੁਸੀਂ ਬਿਹਤਰ ਜਾਣਦੇ ਹੋ ਮੈਂ ਬਿਲਕੁਲ ਵਕਤ ਗੁਜ਼ਾਰਨ ਵਾਲਾ ਜ਼ਾਕਿਰ ਨਹੀਂ, ਮੈਂ ਕੋਈ ਨਾ ਕੋਈ ਫਿਕਰ ਲੈ ਕੇ ਆਉਂਦਾ, ਕੋਸ਼ਿਸ਼ ਹੁੰਦੀ ਹੈ ਮੇਰੀ। ਤੋ ਇਹ ਕਸੀਦਾ ਮੈਂ ਇਸ ਮੌਜੂਦ 'ਤੇ ਸਿਰਫ ਕਰਬਲਾ ਦੀ ਜ਼ਮੀਨ 'ਤੇ ਮੈਂ ਕਸੀਦਾ ਪੜ੍ਹ ਛੋੜਿਆ ਸਾਰਾ। ਕਰਬਲਾ ਨੌ ਨਾਮਿਨ ਇਸ ਜ਼ਮੀਨ ਦੇ, ਇਹਨੂੰ ਨਜਫ ਵੀ ਆਖਦਿਨ, ਇਸ ਜ਼ਮੀਨ ਨੂੰ ਮਸ਼ਹਦ ਵੀ ਆਖਦਿਨ, ਇਸ ਨੂੰ ਨੈ ਨਵਾ ਵੀ ਆਖਦਿਨ। ਕਰਬਲਾਈਅਤ, ਕਰਬ ਦੁੱਖਾਂ ਦਾ ਮਰਕਜ਼, ਬਲਾ ਤਕਲੀਫਾਂ ਦੀ ਆਖੀਰ, ਕਰਬਲਾ। ਤੋ ਇਸ ਕਰਬਲਾ 'ਤੇ ਕਸੀਦਾ ਪੜ੍ਹ। ਏ ਕਰਬਲਾ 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 ਲੱਠਾ ਅਰਸ਼ ਬਰੀਨ ਤੂੰ ਵੇਖਣ ਚੌੜਾ ਦਾ ਖੁਦਾ ਕਰਬਲਾ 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 ਸੁਭਾਨ ਅੱਲਾਹ ਕਰਬਲਾ ਬਿਸਮਿਲ੍ਲਾ ਲੱਥਾ ਅਰਸ਼ ਬਰੀਨ ਤੂੰ ਵੇਖਣ ਚੌੜਾ ਦਾ ਖੁਦਾ ਕਰਬਲਾ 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 ਇੱਕ ਸਾਨੀ ਹੋਰ ਪੜ੍ਹਦਾ ਬਿਸਮਿਲ੍ਲਾ ਕਰਬਲਾ ਕਰਬਲਾ ਬੈਤੁੱਲਾ ਦੇ ਹਾਜੀ ਤੂੰ ਵੀ ਜ਼ਾਇਰ ਗਈ ਵਧਾ ਕਰਬਲਾ ਕਰਬਲਾ ਮਿਹਰਬਾਨੀ ਮੌਲਾ ਰੰਗ ਲਾ ਸੁਭਾਨ ਅੱਲਾ ਵਾਹ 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 ਸੈਨ ਰਾਜ਼ੀਓ ਵੀ ਜ਼ਮੀਨ ਕੰਬੀ ਹੁਸੈਨ ਹੱਥ ਰੱਖਿਆ ਜਾਫਰੀ ਫਰਮਾਇਆ ਕਿਉਂ ਬੇਕਰਾਰ ਹੈ ਜ਼ਮੀਨ ਆਦੀ ਮੌਲਾ ਮੈਨੂੰ ਲੱਗਦਾ ਤੁਸੀਂ ਮੇਰੇ ਡੇਰਾ ਲਾਓ ਫਰਮਾਇਆ ਹਾਂ ਨਾ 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 ਮੌਲਾ ਮੇਰੇ 'ਤੇ ਡੇਰਾ ਫਰਮਾਇਆ ਕਿਉਂ ਮੌਲਾ ਇੱਥੇ ਨਬੀ ਆਏ ਹੁਣ ਨਬੀ ਰੋਂਦੇ ਗਏ ਅੱਲਮਾਨ ਅੱਲਮਾਨ ਦੀਆਂ ਸਦਾਵਾਂ ਤੇਰਾ ਨਾਨਾ ਆਇਆ ਤੇਰਾ ਬਾਬਾ ਆਇਆ ਮੌਲਾ ਮਿਹਰਬਾਨੀ ਕਰੋ ਮੇਰੇ 'ਤੇ ਡੇਰਾ ਨਾ ਲਓ ਇੱਥੋਂ ਨਬੀ ਰੋਂਦੇ ਗਏ ਫਰਮਾਇਆ ਉਹ ਨਬੀ ਆਏ ਸੁਭਾਨ ਅੱਲਾ ਮੌਲਾ ਤੇ ਤੁਸੀਂ ਕਿਆ ਕਰਨਾ ਚਾਹੁੰਦੇ ਹੋ ਨਬੀ ਅੱਲਮਾਨ ਕਰਿੰਦੇ ਟੁਰ ਗਏ ਸ਼ਬੀਰ ਫਰਮਾਇਆ ਖਿਆਲ ਤਾਂ ਕਰ ਮੈਨੂੰ ਦੀਨੇ ਖੁਦਾ ਦਾ ਅਸੂਲ ਆਖ ਦੇ ਮੇਰੀ ਮਾਂ ਨੂੰ ਫਰਿਸ਼ ਤੇ ਬਤੂਲ ਆਖ ਦੇ ਹੋਏ ਹੋਏ ਜ਼ਿੰਦਗੀ ਹੋਵੇ ਮੌਲਾ ਇੱਥੇ ਨਬੀ ਅੱਲਮਾਨ ਅੱਲਮਾਨ ਕਰਨ ਦੇ ਟੁਰ ਗਏ ਤੇ ਸ਼ਬੀਰ ਫਰਮਾਇਆ ਮੈਨੂੰ ਦੀਨੇ ਖੁਦਾ ਦਾ ਅਸੂਲ ਆਖ ਦੇ ਮੇਰੀ ਮਾਂ ਨੂੰ ਫਰਿਸ਼ ਤੇ ਬਤੂਲ ਆਖ ਦੇ ਹਾਂ ਬਤੂਲ ਆਖ ਦੇ ਅੱਲਮਾਨ ਕਰਨ ਵਾਲੇ ਮੇਰੇ ਸੇਠ ਝੁਕਾ ਕਰਬਲਾ
کربلا جڑی زمین نو ایڈے چاہ نال خریدیا اس دا محرم آئی بھج دے گھوڑے تے لہے بیٹھے بلاوی فرمایا جی کیوں ہائے میں نو کس دا بھیڑ نہ ویکھے ماشاءاللہ بڑے سارے چہرے زواراں دن جتھے بھین دھروئیاں ڈیندی رہی لالا او اچھی جگہ ہے تلہ ذہن بھی ہے بابا ناصر شاہ جی جتھے مقتلے جھکیے ایک دی کسے نہیں سوچے ابھی خیام تہین بہو دور تے اتھے اتھے بھینہ اسے لے آئین جڑے لے زمین جھکیے تے بھینو بھیران نظر نہیں آیا اللہ دی طرفو چادر بنی پردہ بڑیاں تلہ ذہن بھی آتے پہنچی تو سلے حسینہ دا بیٹھائی ہور جھکیوں میں سجدہ دیوڑا زمین جھکی ایک لمحے دے بعد شبیر دٹھے تا زمین اٹھی ون پھے گئی فرمین دین اماموں کے حکم دیتا ہے میں کہ جھکیوں تو اٹھ دی کیوں پہیں زمین ہلیے آدھی رہی آئے میتھے ڈیرے نلا سیدہ دے تو دس میں اکے جھکیوں تو اچھیوں نی عدیز آدھیے ذرا سجے ویک تیری بھیڑ آئی گھڑی ہے حکم پہ دین دیئے اچھیوں بھیڑ دا نا سنیے حسین نو اپنے دردی بھول گئے زمین تے ہتھ رکے پہ آدھیں اون دی مانے جے یتی مانو گلے لونے بیری دا ہو کے جے شام تائی بلا ہوئی سین راضی ہو بھی اے حق آئی جدا تُسا دا کر چھوڑے مولا رنگ لاوی بسم اللہ ہاتھ رنگ جوڑے کرو میں نو کراں زمین ودی آواز آئی مولا میں کیا کراں تیری بھیڑا دیا اچھی ہو میں بھی راو دی نماز دی گواہ بن دیا تشبیر فرمایا اون دی مانے جے یتی مانو گلے لاوڑے شامتائی جاوڑے ہر منزل تے پتھر جھلے سی آن دی اجڑی ماں کربلا کربلا ہائے روڑا لے وے دیا رہیا بھینا کس گیا بھیرا ہائے ہائے کہے دو کہ بھیرا دی لاشتے آئی رودے تھا نال پتھر ہٹائے پڑھ کے پڑھ دا پہلے پڑھ دا پھر ممبر تے پڑھ دا آئین ہتھ انجن لاشاں تے آئین بابا جی ہتھ انجن لاشا نال ظلم ڈٹھا اتنا ماتم کیتا پیشانیاں پھٹ گئیوں انہا اتو ہاتھ چھوڑا کے اتھے پابند وقت پورا سال اتھا ہی ہاتھ رہے ہائے جڑے ویلے آئین تا ہاتھ انجھن انج کر کے پتھر ہٹائے انج کپے گلتے دیت پئی وے مدینہ علی حسین توں ہوئے ہاں بھین وہ غریب میں کل ظاہر دلت تھا میں پوچھنا ہائی سنا میرے بعد کیویں نہیں بھی آئی غازی عباس تے کٹے عبازوان دی قسم بھرا دی لاش تے جھن پئیے تے رو کے پئیا دیا حال پوچھ نہ بھرا بال رول گہنی بھینی بھر جائی دے وال کھول ہائے ہائے میں صدقے جاؤں بسم اللہ زندگی دراز ہو بھی کپیا گل چوم کے پیا دیئے حال پوچھے نہ بھیرا بال رول گئے بھیڑ بھر جائے دے وال کھول گئے وال کھول گئے چھوڑی وین دیا پتر
ਕਰ ਫਿਰਾ ਭਤਰੀ ਜੇ ਤੇਰੀ ਦਾ ਕਰਬਲਾ ਦੁਆ ਮੰਗੀ ਕਰ ਸ਼ਾਲਾ ਉਸ ਘਰ ਚ ਅੱਗ ਨਾ ਲੱਗੇ ਜਿੱਥੇ ਪਾਣੀ ਨਾ ਹੋਵੇ। ਬਹੁਤ ਲੰਬਾ ਪੜ ਗਈ ਹਾਂ ਮੇਰਾ ਅਜ਼ੀਜ਼ ਹੈ, ਮੌਲਾ ਜ਼ਿੰਦਗੀ ਕਰੋਸ ਮੌਲਾ ਹੁਸੈਨ ਹੋਰ ਇਸ ਦਾ ਇਜ਼ਾਫਾ ਪਾਵੇ। ਬਹੁਤ ਅੱਛਾ ਖੂਬਸੂਰਤ ਜ਼ਾਕਿਰ ਹੈ, ਬਸ ਮੈਂ ਸਿਰਫ ਦੋ ਮਿੰਟ ਤੇਰੇ ਬਾਕੀ ਲਵਣੇ। ਉਸ ਘਰ ਨੂੰ ਭਾਅ ਨਾ ਲੱਗੇ ਜਿੱਥੇ ਪਾਣੀ ਨਾ ਹੋਵੇ, ਉਸ ਘਰ ਚ ਲੁੱਟ ਨਾ ਪਵੇ, ਉੱਥੇ ਡਾਕੂ ਨਾ ਆਵੇ ਜਿੱਥੇ ਮਰਦ ਨਾ ਹੋਵੇ। ਦੁਆ ਮੰਗਸ਼ਾਲਾ ਉੱਥੇ ਅੰਧਾਰੀ ਨਾ ਆਵੇ, ਜਿੱਥੇ ਛੱਤ ਕੋਈ ਨਾ ਹੋਵੇ ਤੇ ਛੋਟੇ ਛੋਟੇ ਬੱਚੇ ਹੋਵੇ। ਮੁਲਤਾਨ ਵਾਲਿਆ ਮੈਨੂੰ ਗਾਜ਼ੀ ਦੀ ਕਸਮ ਏ, ਹੁਸੈਨ ਦੇ ਲਾਣ ਦੀ ਢਿੱਲਾਈ ਸੁਰਖ ਅੰਧਾਰੀ ਚੱਲ ਪਈ ਏ, ਲੁੱਟ ਪੈ ਗਈ ਏ, ਡਾਕੂ ਆ ਗਏ, ਭਾਅ ਲੱਗ ਗਈ ਏ। ਜਿਹੜੇ ਬੰਦੇ ਹੁਣ ਤਾਈਂ ਹਾਏ ਨਹੀਂ ਕੀਤੀ ਬਈ ਏਡੀ ਸੁਰਖੰਦਾਰੀ ਆਈ, ਜਿਨ੍ਹਾਂ ਮਾਵਾਂ ਦੇ ਹੱਥਾਂ ਚੋਂ ਪੁੱਤਰ ਛੁੱਟੇ ਨੇ ਉਹਨਾਂ ਲਾਹੌਰ ਤਾਈਂ ਗੋਲਨ ਲੱਭੇ ਨਹੀਂ। ਹਰ ਕੋਈ ਲੁਟੇਂਦਾ ਪਿਆ, ਉਹ ਯਾਰ ਕਰਬਲਾ ਜਿਹੜਾ ਹੀ ਕੋਈ ਆਈ ਉਹ ਲੁਟੇਂਦਾ ਪਿਆ। ਲੁਟੀਨੀਆਂ ਪਈਆਂ ਨੀ ਅਲੀ ਦੀਆਂ ਦੀਆਂ, ਹਾਂ ਮੈਂ ਸਦਕੇ ਜਾਵਾਂ। ਇਦੂ ਜਮਾਲ ਸੋਚਾ ਇਹ ਹਰ ਕੋਈ ਲੁਟੇਂਦਾ ਪਿਆ ਹੈ। ਹੁਸੈਨ ਦਾ ਕਮਰ ਬੰਦ ਬੜਾ ਕੀਮਤੀ ਆਈ, ਐਸਾ ਵਹਿਣ ਕਰਕੇ ਵਾਂ ਵੰਨਾ ਜਦਾਂ ਤੈਨੂੰ ਜ਼ਿੰਦਗੀ ਯਾਦ ਆਵੇ ਤੇਰੀ ਹੰਝ ਲੱਗੀ ਆਵੇ। ਇਹ ਹਰਾਮੀ ਟੁਰ ਪਿਆ ਹੈ, ਜਿਹੜੇ ਲਈ ਡੀ ਲਾਹਣ ਲੱਗਦਾ ਨੇ ਸ਼ਾਮ ਆਉਂਦੀ ਹੈ, ਤੁਸੀਂ ਡਿਠਾ ਹੈ ਸਾਰਿਆਂ। ਉਸ ਲਈ ਇਹ ਡੀਲਾਹ ਵਾਲਾ ਪਾਸਾ ਯਾਨੀ ਮਗਰਬ ਵਾਲਾ ਪਾਸਾ ਇਹ ਆਸਮਾਨ ਰੱਥਾ ਹੁੰਦਾ ਹੈ, ਸੁਰਖ ਹੁੰਦਾ ਹੁੰਦਾ, ਏਡਾ ਮੁਹਰਮ ਤੋਂ ਪਹਿਲੇ ਕੋਈ ਨਹੀਂ। ਹੁਸੈਨ ਦੇ ਕੁਸਣ ਤੇ ਆਸਮਾਨ ਹੀ ਖੂਨ ਰੋਂਦੀ ਹੈ। ਕੱਚਾ ਹਾਈ ਕੱਚਾ, ਮਿੱਟੀ ਹਾਈ, ਧੂੜ ਹਾਈ, ਘੋੜੇ ਭੱਜ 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 ਕੇ ਲਾਸ਼ਾਂ ਤੇ, ਖੁਦਾ ਜਾਣਦਾ ਉਦੋਂ ਡੀ ਲਹਿੰਦਾ ਪਿਆ ਹੀ। ਇਹ ਹਰਾਮੀ ਗੁਲੈਂਦਾ ਵਧਾ ਹੈ, ਮੈਂ ਹੁਸੈਨ ਦਾ ਕਮਰ ਬੰਧ ਲਹਾ। ਬੜੀ ਮੁਸ਼ਕਿਲ ਨਾਲ ਸ਼ਬੀਰ ਦੀ ਲਾਸ਼ ਖੋਲੀ, ਇਹ ਹਰਾਮੀ ਲਾਸ਼ ਦੇ ਨਾਲ ਆ ਕੇ ਬਹਿ ਗਿਆ, ਇਸ ਕਮਰ ਬੰਦ ਚ ਹੱਥ ਪਾਇਆ, ਗਰੀਬ ਦੀ ਲਾਸ਼ ਹੱਲੀ ਹੈ। ਗਰੀਬ ਦੇ ਕੱਬੇ ਗੱਲ ਚ ਆਵਾਜ਼ ਆਈਏ, ਮੈਂ ਕੱਲ ਰਾਤ ਤੱਕ ਤੈਨੂੰ ਆਦਰੀਆਂ, ਜੋ ਦਿਲ ਲਈ ਮੰਗ ਮੈਂ ਦੇਵਾਂ। ਸਯਾਦਾ ਦੇ ਮੇਰੇ ਕੁਸਣ ਦੇ ਬਾਅਦ ਮੇਰੀ ਲਾਸ਼ ਨਾ ਲੁੱਟ, ਕੱਲ ਮੈਨੂੰ ਭੇੜਾ ਮਿਲਣ, ਮੇਰੀ ਧੀ ਮੈਨੂੰ ਦੁੱਖ ਸੁਣਾ ਬਣਾਵਣਾ, ਮੈਂ ਡਾਢਾ ਗਰੀ ਹਾਏ। ਕਮਰ ਬੰਦ ਨੇ ਸਲਾਹਾਇਆ, ਇਸ ਬਸ ਫੈਸਲਾ ਕੀਤਾ ਹੈ, ਜਿਹੜੀ ਹੁਸੈਨ ਦੇ ਹੱਥ ਚ ਮੁੰਦਰੀ ਹੈ ਨਾ, ਇਹ ਬਹੁਤ ਕੀਮਤੀ ਹੈ, ਇਹ ਮੁੰਦਰੀ ਲਹਾਵਾਂ ਮੈਨੂੰ ਕਾਫੀ ਹੈ। ਇਮਾਮ ਇਸ ਜ਼ਮਾਨਾ ਮੇਰੀ ਗੱਲ ਸੁਣਦੇ ਪਏ, ਕੁਰਾਨ ਸਿਰ ਤੇ ਰੱਖੀ ਖੜਾ, ਅਗਰ ਇਹ ਰਿਵਾਇਤ ਨਾ ਹੋਵੇ ਅੱਜ ਦੇ ਬਾਅਦ ਮੈਂ ਮਿੰਬਰ ਤੇ ਨਾ ਸਾਂ। ਤੂੰ ਵੇਖ ਕਿਹੜੀ ਇਬਰਤ ਦਾ ਕੁੱਠਾ ਹੈ ਹੁਸੈਨ, ਇਸ ਹਰਾਮਜ਼ਾਦੇ ਸ਼ਬੀਰ ਦਾ ਮੁੰਦਰੀ ਵਾਲਾ ਹੱਥ ਤੱਲੇ ਰੱਖੇ, ਇਸ ਜ਼ਰਬ ਮਾਰੀਏ ਉਂਗਲ ਨਹੀਂ ਕੱਟੀ, ਤੂੰ ਚੁੱਕੇ ਤਲੇ ਰੇਤ ਆਈ ਨਾ, ਇਸ ਆਸੇ ਪਾਸੇ ਹੱਥ ਮਾਰੇ, ਇਸ ਹਰਾਮੀ ਨੂੰ ਇੱਕ ਪੱਥਰ ਲੱਭੇ, ਇਸ ਤਲੇ ਪੱਥਰ ਰੱਖੇ, ਉੱਤੇ ਹੁਸੈਨ ਦਾ ਹੱਥ ਰੱਖੇ, ਉੱਤੋਂ ਇਸ ਤਲਵਾਰ ਮਾਰੀਏ, ਅੱਲਾ ਦਾ ਅਰਸ਼ ਹਲ ਗਈ ਹੈ। ਜ਼ਹਰਾ ਦੇ ਵੈਣਾਂ ਮੈਂ ਕਿੱਥੇ ਕਿੱਥੇ ਰੋਵਾਂਵੇਂ। ਹੌਸਲਾ ਹੌਸਲਾ ਹੌਸਲਾ, ਫਦਲੋ ਫਦਲੋ ਇਹਦਾ ਹੱਥ ਫਦਲੋ, ਬੜੇ ਹੌਸਲੇ ਨਾਲ ਮੌਲਾ ਸ ਬੜੇ ਹੌਸਲੇ ਨਾਲ ਬੜੇ ਹੌਸਲੇ ਨਾਲ। ਇਸੇ ਵਾਸਤੇ ਮੈਂ ਕੋਸ਼ਿਸ਼ ਕਰਦਾ ਕਿ ਮੈਂ ਹੌਲੇ ਹੌਲੇ ਥੋੜ੍ਹਾ ਥੋੜ੍ਹਾ ਪੜ੍ਹਾਂ, ਪਰਦੇ ਨਾਲ ਪੜ੍ਹਾਂ, ਬਸ ਇਹ ਰਿਵਾਇਤ ਛੋੜ ਕੇ ਮੈਂ ਅੱਗੇ ਵਹਿਣਾ। ਇਹ ਹਰਾਮੀਆਂ ਦਾ ਜਿਹੜੇ ਵੇਲੇ ਅੱਲਾ ਦਾ ਅਰਸ਼ ਹਲ ਗਈ ਹੈ, ਜ਼ਮੀਨ ਹੱਲੀ ਹੈ, ਵੈਣ ਬੁਲੰਦ ਲੋਇਲ ਯਾਦ ਹੈ, ਮੈਂ ਡਿੱਠਾ ਅਚਾਨਕ ਇੱਕ ਨੂਰ ਦੀ ਅਮਾਰੀ ਲੱਥੀ ਹੈ, ਜਿਹੜੀ ਹੁਸੈਨ ਦੀ ਲਾਸ਼ ਤੇ ਆਈ ਹੈ, ਮੈਂ ਡਿੱਠਾ ਤਾਂ ਵਿੱਚ ਨਬੀਆਂ ਦਾ ਸੁਲਤਾਨ ਆਈ, ਤਾਜ ਲੱਥੋਇਆ ਅਕਲ ਮਾਰੀ, ਹੁਸੈਨ ਨਾਨਾ ਮਿਲਣ ਆਈ। ਸਯਦਾ ਦਾ ਤੇਰੇ ਦੀਲ ਦੀ ਖਾਤਰ ਮੇਰੀ ਭੈਣ ਆਲ ਮਰਹਬਾ, ਸਦਕਾ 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 ਸਦਕਾ। ਪ
पते पते दी गल दस के वैसा बाबा जी पते दी गल ए आदा है मैं लाशें समगियो लेट के मैं वेदारी हूं दूसरी नूर दी हमारी लथी शबीर बाबा मिलन आए कटे गल जो आवाज आई है तेरी विलायत दी खातिर मैं अकबर को हाई भी है जमाल आदा है तीसरी नूर दी हमारी लथी आवाज आई है मैं तेरा हसन भी रहा एक कमीना दे दो मिनट गुजरन वत मैं डिठा आसमान दू नूर दी हमारी लथी है जड़ी हुसैन दी लाश ते नहीं तकरीबन सतारा कदम ते आके रुकी है जे मैं डिठा है तम मर्द नहीं मस्तूर आई हाय सतारा कदम दा फासला ही होनी वन के कछ लवी इथे मक्तले दरमियान हबीब इब्ने मज़ाहिर है अगे हुसैन दी जरिए बेशक मौला तुहानु इसे साल लाए जावे करबला बन के कदम कछे पूरे सतारा कदम बनदे ए हुसैन कुठा उथे दफन इथे जला जमाला दे मैं वेदा पियां ओ सतारा कदमा ते बीबी जड़ी लथी है ओ जख्मी पासे अली जहरा आई उठो नबी हकल मारिए जहरा पुत्र को मिल ले बाबे दी हकल सुन के बीबी दे वाल खुल गए रो के दिए बाबा मेरे हुसैन वाख मेरा उधार लहावे उधार द नाम है बगैर सर द लाश उठिए माल पासे टुरिए ते कपे गली जो आवाज आई ता कफन विच मैं कु सडया बे कफन सडे दई हाय आदा जे गल कु चुम दे Ahem.